ਤੇ ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ ਵਿਚਾਰ ਵਟਾਂਦਰਾ। ਅੱਜ ਅਸੀਂ ਕਰ ਰਹੇ ਹਾਂ ਪੰਜਾਬ ਵਿਧਾਨ ਸਭਾ ਇਜਲਾਸ ਨੂੰ ਲੈ ਕੇ, ਜੋ ਕਿ 3 ਦਿਨਾਂ ਦੇ ਲਈ ਰੱਖਿਆ ਗਿਆ ਹੈ। ਪਹਿਲਾ ਦਿਨ ਹੋ ਚੁੱਕਿਆ, ਸ਼ਰਧਾਂਜਲੀ ਦੇ ਚੁੱਕੇ ਹਨ, ਰਕਸਸ ਪਿਆ ਹੈ ਓਪੋਜੀਸ਼ਨ ਪਾਰਟੀ ਦੀ ਤਰਫੋਂ। ਉਹਨਾਂ ਨੇ ਫੁੱਲ ਹੰਗਾਮਾ ਕੀਤਾ ਅਤੇ ਕਾਲੀ ਝੰਡੀਆਂ ਲੈ ਕੇ, ਕਾਲੇ ਬੈਨਰ ਲੈ ਕੇ ਉਹ ਵਿਧਾਨ ਸਭਾ ਦੇ ਬਾਹਰ ਵੀ ਬੈਠਦੇ ਹੋਏ ਨਜ਼ਰ ਆਏ। ਗੱਲ ਹੋਣੀ ਸੀਗੀ ਵਿਧਾਨ ਸਭਾ ਦੇ ਵਿੱਚ ਬਿੱਲਸ ਬਾਰੇ, ਗੱਲ ਹੋਣੀ ਸੀਗੀ ਐਜੂਕੇਸ਼ਨ ਬਾਰੇ, ਗੱਲ ਹੋਣੀ ਸੀਗੀ ਹੈਲਥ ਬਾਰੇ, ਗੱਲ ਹੋਣੀ ਸੀਗੀ ਕਿਸ ਤਰੀਕੇ ਦਾ ਲੈਂਡ ਐਂਡ ਐਕੁਜੀਸ਼ਨ ਬਿੱਲ ਲਿਆਇਆ ਜਾਵੇ, ਕਿਸ ਤਰੀਕੇ ਦਾ ਫਾਰਮਰ ਯਾਨੀ ਕਿ ਕਿਸਾਨੀ ਨੂੰ ਵਧੀਆ ਕੀਤਾ ਜਾ ਸਕੇ। ਤਾਂ ਅਜਿਹੇ ਬਾਰੇ ਗੱਲ, ਅਜਿਹੇ ਵਿਸ਼ਿਆਂ ਬਾਰੇ ਗੱਲ ਹੋਣੀ ਸੀਗੀ। ਲੇਕਿਨ ਹੁਣ 2 ਦਿਨ ਜੋ ਕਿ ਮੰਡੇ ਔਰ ਟਿਊਜ਼ਡੇ, ਇਹ ਮੰਨਿਆ ਜਾ ਰਿਹਾ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਾਰੇ ਗੱਲ ਹੋਏਗੀ। ਲੇਕਿਨ ਸਭ ਤੋਂ ਵੱਡਾ ਸਵਾਲ ਇਹ ਬਣਿਆ ਹੋਇਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀਗਾ ਕਿ ਜਿਹੜੀ ਰਿਪੋਰਟ ਹੈ ਅਸੀਂ ਇਜਲਾਸ ਦੇ ਵਿੱਚ ਰੱਖਾਂਗੇ ਔਰ ਉਸ ਉੱਥੇ ਹੀ ਅਸੀਂ ਲੋਕਾਂ ਦੇ ਸਾਹਮਣੇ ਇਹਨੂੰ ਜਨਤਕ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜੀ ਇਹ ਰਿਪੋਰਟ ਹੈਗੀ ਹੈ ਉਹ ਨਸ਼ਰ ਹੋ ਗਈ, ਯਾਨੀ ਕਿ ਲੀਕ ਹੋ ਗਈ, ਔਨਲਾਈਨ ਲੀਕ ਹੋ ਗਈ, ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਥੇ ਨਾ ਕਿੱਥੇ ਉਸ ਰਿਪੋਰਟ ਦੇ ਵਿੱਚ ਨੁਕਸਾਨ ਹੁੰਦਾ ਹੋਇਆ ਨਜ਼ਰ ਆਇਆ ਕਿ ਇਹ ਤਾਂ ਸਾਰੇ ਬਿਆਨ ਔਰ ਸਾਰੀ ਰਿਪੋਰਟ ਸਾਡੇ ਖਿਲਾਫ਼ ਹੈ। ਤਾਂ ਉਹਨਾਂ ਨੇ ਉਸ ਤੋਂ ਪਹਿਲਾਂ ਹੀ ਆਪਣੀ ਬਿਆਨਬਾਜ਼ੀ ਦੇਣੀ ਸ਼ੁਰੂ ਕਰ ਦਿੱਤੀ। ਅਤੇ ਆਖਿਰਕਾਰ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਉਹ ਇਜਲਾਸ ਤੋਂ ਪਹਿਲਾਂ ਕਿਵੇਂ ਲੀਕ ਹੋ ਜਾਂਦੀ ਹੈ ਔਰ ਲੀਕ ਹੋਣ ਦੇ ਕੀ ਮਾਇਨੇ ਹਨ ਔਰ ਇਹਦਾ ਕਿਹਨੂੰ ਫਾਇਦਾ ਹੋ ਸਕਦਾ ਔਰ ਕਿਹਨੂੰ ਨੁਕਸਾਨ ਹੋ ਸਕਦਾ, ਇਹ ਜਾਣਨ ਦੀ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਔਰ ਇਹ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਗੱਲਾਂ ਇਜਲਾਸ ਦੇ ਵਿੱਚ ਹੋਣੀ ਚਾਹੀਦੀਆਂ ਹਨ ਔਰ ਕਿਸ ਤਰੀਕੇ ਦਾ ਇਜਲਾਸ ਤੁਹਾਡੀ ਧਰਤੀ ਦੇ ਵਿੱਚ ਹੁੰਦਾ, ਯਾਨੀ ਕਿ ਯੂਕੇ ਦੇ ਵਿੱਚ ਹੁੰਦਾ, ਯੂਰੋਪ ਦੇ ਵਿੱਚ ਹੁੰਦਾ, ਹੋਰ ਪੰਜਾਬ ਦੇ ਵਿੱਚ ਹੁੰਦਾ। ਨਵੀਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹਾਂਗਾ, ਆਈ ਵੁੱਡ ਲਾਈਕ ਯੂਅਰ ਕਮੈਂਟਸ ਫੋਰ ਜਸਟਿਸ ਰਣਜੀਤ ਸਿੰਘ ਕਮਿਸ਼ਨ। ਲੀਕ ਹੁੰਦੀ ਹੈ, ਸ਼੍ਰੋਮਣੀ ਅਕਾਲੀ ਦਲ ਬਿਆਨਬਾਜ਼ੀ ਸ਼ੁਰੂ ਕਰਦਾ, ਵਿਧਾਨ ਸਭਾ ਦੇ ਵਿੱਚ 2 ਦਿਨ ਬਾਅਦ ਗੱਲ ਵੀ ਹੋਣੀ ਹੈ। ਦੇਖੋ ਮੈਂ ਕਹਿੰਦਾ, ਜਸਟਿਸ ਰਣਜੀਤ ਸਿੰਘ ਕਮਿਸ਼ਨ ਦਾ ਕੀ ਸੀ, ਜਾਂ ਬੇਅਦਬੀ ਦੇ ਮਾਮਲੇ ਸੀ, ਜਿਹੜੀ ਫਾਇਰਿੰਗ ਹੋਈ, ਲੋਕ ਮਾਰੇ ਗਏ, ਜੋ ਵੀ ਹਿੰਸਾ ਹੋਈ, ਉਹਦੀ ਉਹਨੇ ਪੂਰੀ ਜਾਂਚ ਕਰਨੀ ਸੀ, ਜਿਹੜੀ ਆਪਣਾ ਕੋਟਕਪੂਰਾ ਅਤੇ ਬੈਬਲ ਕਲਾਂ 'ਚ ਹੋਈ ਜੀ, ਉਹ ਜਿਹੜੀ ਜਾਂਚ ਕਮਿਸ਼ਨ ਦੀ ਰਿਪੋਰਟ ਸੀ ਉਹ ਇਟ ਵਾਜ਼ ਹਾਈਲੀ ਸੀਕ੍ਰੇਟ ਔਰ 30 ਜੂਨ ਨੂੰ ਉਹਦੀ ਰਿਪੋਰਟ ਉਹਨੂੰ ਉਹਨਾਂ ਨੇ ਜਸਟਿਸ ਨੇ ਜਸ ਰਿਟਾਇਰਡ ਜਸਟਿਸ ਨੇ ਇਸ ਪੰਜਾਬ ਦੇ ਸੀ ਐਮ ਕੈਪਟਨ ਅਮਰਿੰਦਰ ਸਿੰਘ ਨੂੰ ਸੌਂਪ ਦਿੱਤੀ ਦੇ ਦਿੱਤੀ ਉਹਨਾਂ ਨੂੰ। ਉਸ ਤੋਂ ਬਾਅਦ ਦਿਸ ਫਾਈਲ ਵਾਸ ਟੂ ਬੀ ਕੈਪਟਨ ਅੰਡਰ ਹੈਵੀ ਸਿਕਿਉਰਿਟੀ ਇਨ ਅੰਡਰ ਕਵਰ ਇਹ ਸੀਗੇ। ਮੈਨੂੰ ਇਹ ਵੀ ਯਾਦ ਹੈ ਕਿ ਜਦੋਂ ਉਸ ਤੋਂ ਬਾਅਦ ਜਦੋਂ ਰਿਪੋਰਟ ਸੌਂਪੀ ਗਈ, ਮੀਡੀਆ ਦੇ ਲੋਕ ਜਦੋਂ ਜਦੋਂ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਸਵਾਲ ਪੁੱਛਦੇ ਸੀ ਜੀ ਰਿਪੋਰਟ 'ਚ ਕੀ ਹੈ, ਰਿਪੋਰਟ 'ਚ ਕੀ ਹੈ, ਤਾਂ ਹੀ ਯੂਸ ਟੂ ਸੇ ਆਈ ਕੈਨ ਨੋਟ ਕਮੈਂਟ ਔਨ ਦਿਸ ਇਜ਼ ਹਾਈਲੀ ਸੀਕ੍ਰੇਟ, ਆਈ ਕੈਨ ਨੋਟ ਕਮੈਂਟ ਔਨ ਦਿਸ ਇਜ਼ ਹਾਈ ਸੀਕ੍ਰੇਟ ਆਲ ਦਿਸ, ਅਸੀਂ ਉੱਥੇ ਹੀ ਨਸ਼ਰ ਕਰਾਂਗੇ, ਉੱਥੇ ਹੀ ਪੇਸ਼ ਕਰਾਂਗੇ ਵਿਧਾਨ ਸਭਾ ਦੇ ਟੇਬਲ 'ਤੇ, ਤਦ ਲੋਕਾਂ ਦੇ ਸਾਹਮਣੇ ਜਨਤਕ ਹੋਏਗੀ, ਅਸੀਂ ਇਹ ਗੱਲ ਕਰਾਂਗੇ। ਉਸ ਤੋਂ ਥੋੜ੍ਹੇ ਹੀ ਦਿਨ ਬਾਅਦ ਇਹਦੇ 190 ਪੇਜਾਂ ਦੀ ਰਿਪੋਰਟ ਸੀ, 120 ਪੇਜ ਔਨਲਾਈਨ ਲੀਕ ਹੋ ਗਏ। ਔਨਲਾਈਨ ਲੀਕ ਹੁਣ ਕਿਉਂ ਕਰਾਏ ਗਏ, ਕਿਹਦੇ ਨਾਲ ਇਹਨੂੰ ਕਿਹਨੂੰ ਫਾਇਦਾ ਸੀ, ਕਿਹਨੂੰ ਨੁਕਸਾਨ ਸੀ, ਇਹ ਤਾਂ ਮੈਂ ਤੁਹਾਨੂੰ ਦੱਸਦਾ। ਫਾਇਦਾ ਇਹਦੇ ਨਾਲ ਕਿਹਨੂੰ ਹੋਇਆ, ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲਾਂ ਹੀ ਪਤਾ ਚੱਲ ਗਿਆ ਵੀ ਕੀ ਹੈ, ਉਹਨਾਂ ਨੇ ਆਪਣੀ ਸਟ੍ਰੈਟਜੀ ਪਲਾਨ ਕਰ ਲਈ, ਆਪਣੀ ਯੋਜਨਾ ਬਣਾ ਲਈ, ਆਪਣੀ ਬਿਆਨਬਾਜ਼ੀ ਸ਼ੁਰੂ ਕਰਤੀ। ਇਹਦੇ 'ਚ ਐਂਬੈਰਸਮੈਂਟ ਕਿਹਨੂੰ ਹੋਈ, ਪੰਜਾਬ ਸਰਕਾਰ ਨੂੰ। ਪਰ ਮੈਨੂੰ ਅੱਜ ਵੀ ਹੈਰਾਨਗੀ ਹੁੰਦੀ ਹੈ ਕਿ ਪੰਜਾਬ ਸਰਕਾਰ ਇਹਨਾਂ ਐਂਬੈਰਸਮੈਂਟਸ ਨੂੰ ਇੰਨੀ ਸੰਜੀਦਗੀ ਨਾਲ ਕਿਉਂ ਨਹੀਂ ਲੈਂਦੀ, ਐਵੇਂ ਟਾਲ ਦਿੱਤਾ ਜਾਂਦਾ। ਮਤਲਬ ਇਟਸ ਅ ਐਂਬੈਰਸਿੰਗ ਪਾਰਟ ਔਨ ਦੀ ਪਾਰਟ ਆਫ ਗਵਰਨਮੈਂਟ ਔਰ ਸਰਕਾਰ ਦੇ ਵਾਸਤੇ ਬੜੇ ਸ਼ਰਮਿੰਦਾ ਸ਼ਰਮ ਵਾਲੀ ਗੱਲ ਹੈ ਕਿ ਤੁਸੀਂ ਇੰਨੀ ਹਾਈ ਸੀਕ੍ਰੈਟ ਡਾਕੂਮੈਂਟ ਨੂੰ ਕਿਸ ਤਰ੍ਹਾਂ ਔਨਲਾਈਨ ਲੀਕ ਹੋਣ ਦਿੱਤਾ ਗਿਆ। ਨੋ ਅਕਾਊਂਟੇਬਿਲਿਟੀ, ਕਿਸੇ ਦੀ ਕੋਈ ਪਤਾ ਨਹੀਂ ਲੱਗਿਆ ਵੀ ਕਿਹਨੇ ਕੀਤਾ ਕੀ ਨਹੀਂ ਕੀਤਾ, ਗੱਲ ਆਈ ਗਈ ਮੀਡੀਆ 'ਚ, ਖਤਮ ਹੋ ਗਈ। ਨਾਓ ਜੀ ਉਹਨਾਂ ਨੂੰ ਅਸੀਂ ਵਿਧਾਨ ਸਭਾ 'ਚ ਪੇਸ਼ ਕਰਾਂਗੇ। ਕਦੋਂ ਕਰਾਂਗੇ ਜੀ? ਮੌਨਸੂਨ ਸੈਸ਼ਨ। ਮੌਨਸੂਨ ਸੈਸ਼ਨ, ਮੌਨਸੂਨ ਸੈਸ਼ਨ ਕਿੰਨੇ ਦਾ ਜੀ? 3 ਦਿਨ ਦਾ। 3 ਦਿਨ ਦਾ, ਤੁਸੀਂ ਅੱਜ ਦਾ ਦਿਨ ਦੇਖ ਲਿਆ, ਇੱਕ ਦਿਨ ਖਰਾਬ ਹੋ ਗਿਆ ਜੀ, ਅੱਧੇ ਘੰਟੇ ਵਾਸਤੇ ਬੈਠੇ, ਸ਼ਰਧਾਂਜਲੀਆਂ ਦੇ ਕੇ ਸਾਰੇ ਆਪਣੇ ਆਪਣੇ ਘਰ ਗਏ। ਹੁਣ ਮੰਡੇ ਨੂੰ ਆ ਕੇ ਬੈਠਣਗੇ, ਉਹ ਰਿਪੋਰਟ ਪੇਸ਼ ਹੋਏਗੀ, ਸ਼੍ਰੋਮਣੀ ਅਕਾਲੀ ਦਲ ਰਿਐਕਟ ਕਰੇਗਾ, ਉਧਰੋਂ ਆਮ ਆਦਮੀ ਪਾਰਟੀ ਵਾਲੇ ਆਪਣਾ ਗੁਰੋਲਾ ਪਾਣਗੇ, ਐਂਡ ਦਿਸ ਇਜ਼ ਗੋਇੰਗ ਟੂ ਸ਼ਾਮ ਦੋ ਹੋਰ 2-3 ਘੰਟੇ ਹੋਏਗਾ, ਜਿਹੜੇ ਸਪੀਕਰ ਨੇ ਉਹ ਥੋੜ੍ਹੀ ਦੇਰ ਬਾਅਦ ਕਹਿਣਗੇ ਐਡਾ ਜੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮੁਤਲਕ ਜਸਟਿਸ ਰਣਜੀਤ ਸਿੰਘ ਦੀ ਨਾਰਕੋ ਟੈਸਟ ਕਰਾਉਣ ਦੀ ਗੱਲ ਕੀਤੀ। ਨਹੀਂ, ਉਹ ਸਭ ਚੀਜ਼ਾਂ ਸੀ, ਇਹ ਵੀ ਹੋਇਆ ਕਿ ਜੀ ਸੁਖਪਾਲ ਖਹਿਰਾ ਦੇ ਨਾਲ ਉਹਨਾਂ ਦਾ ਕੋਈ ਰਿਲੇਟਿਵਸ ਨੇ, ਰਿਲੇਸ਼ਨ ਹੈ, ਮਤਲਬ ਸਭ ਨੇ ਇਸ ਤਰ੍ਹਾਂ ਕਿਹਾ। ਇਹ ਵੀ ਕਿਹਾ ਗਿਆ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਇਜ਼ ਅ ਫਰੈਂਡਲੀ ਕਮਿਸ਼ਨ ਫੋਰ ਦੀ ਕਾਂਗਰਸ ਗਵਰਨਮੈਂਟ, ਜੋ ਜੋ ਕੈਪਟਨ ਅਮਰਿੰਦਰ ਸਿੰਘ ਜਾਂ ਪੰਜਾਬ ਸਰਕਾਰ ਚਾਹੁੰਦੀ ਸੀ ਉਹ ਲਿਖਵਾਇਆ ਗਿਆ। ਇਹੀ ਗੱਲ ਹੋਈ, ਜਿਹੜਾ ਗਵਾਹ ਸੀ ਹਿੰਮਤ ਸਿੰਘ, ਉਹ ਬਾਅਦ ਵਿੱਚ ਮੁੱਕਰ ਗਿਆ, ਉਹਨੇ ਕਿਹਾ ਜੀ ਮੈਨੂੰ ਫਲਾਣੇ ਮੰਤਰੀ ਨੇ ਦਬਾਅ ਪਾ ਕੇ ਮੇਰੇ ਤੋਂ ਬਿਆਨ ਲਿਆ ਸੀ, ਉਹ ਇੱਕ ਹੋਰ ਚੱਕਰ ਪੈ ਗਿਆ। ਅਤੇ ਸਾਰੇ ਹੁਣ ਕੀ ਹੋਇਆ ਕਿ ਜਦੋਂ ਰਿਪੋਰਟ ਹੀ ਬਾਹਰ ਆ ਗਈ ਤੇ ਹੁਣ ਉਹ ਰਿਪੋਰਟ ਦੇ ਉੱਤੇ ਸਵਾਲੀਆ ਨਿਸ਼ਾਨ ਵੀ ਲੱਗਣੇ ਸ਼ੁਰੂ ਹੋ ਗਏ, ਉਹਦੀ ਅਥੈਂਟਿਸਿਟੀ ਤੇ ਸਵਾਲ ਲੱਗਣੇ ਸ਼ੁਰੂ ਹੋ ਗਏ। ਦੇਖੋ ਹੁਣ ਜਸਟਿਸ ਰਣਜੀਤ ਸਿੰਘ ਦੀ ਕਮਿਸ਼ਨ ਨੂੰ ਇੰਨਾ ਵੱਡਾ ਪੰਜਾਬ ਦੀ ਸਿਆਸਤ ਦੇ ਵਿੱਚ, ਮੈਂ ਉਹਨੂੰ ਹਵਾ ਨਹੀਂ ਕਹਾਂਗਾ, ਲੇਕਿਨ ਉਹਨੂੰ ਇੰਨੀ ਵੱਡੀ ਇੰਨੀ ਜ਼ਿਆਦਾ ਉਹਨੂੰ ਕ੍ਰੈਡੈਂਸ਼ੀਅਲਸ ਦਿੱਤੇ ਕਿ ਪੰਜਾਬ ਦੇ ਹੋਰ ਮੁੱਦਿਆਂ ਬਾਰੇ ਗੱਲ ਹੀ ਨਹੀਂ ਹੋ ਪਾਈ। ਔਨ ਟੌਪ ਆਫ ਦੈਟ ਆਈ ਨੋ ਕਿ ਦਿਸ ਇਜ਼ ਦੀ ਸੈਂਟੀਮੈਂਟਸ ਵਿਦ ਦੀ ਪੀਪਲ ਲਿਵਿੰਗ ਇਨ
you know, abroad, living in Punjab. But end of the day, when we talk about the betterment of Punjab, this is, I think, somewhere, I think, maybe I'm wrong, but mainu lagda kithe na kithe mind nu divert karan di koshish kiti jandi. Hun dekho, aapa bhi media de vich back hai, we are talking on Justice Ranjit Singh Commission, and the advantages ki ne, disadvantages ki ne. End of the day, nobody want to talk on the betterment of Punjab, the issues of Punjab. Dekho, jadeh burning issue ne, ho te back seat te chale gaye. Media valo, saadi valo bhi chale gaye, te onna valo bhi chale gaye. We should not discuss, agar main aaj assi kahi aise te unemployment discuss karo, drugs karo, te this is not happening in Punjab. Assi news, assi topic ho chukte, jada news worthy hoye, jada ਖਬਰਾਂ ਦੇ ਵਿੱਚ ਚੱਲ ਰਿਹਾ ਜਿਹਦੀ ਸੈਂਸਿਟੀਵਿਟੀ ਹੈਗੀ ਹੈ ਅਸੀਂ ਉਹ ਡਿਸਕਸ ਕਰ ਰਹੇ ਹਾਂ ਹੁਣ ਅਸੀਂ ਅੱਜ ਬੈਠ ਕੇ ਕੋਈ ਹੋਰ ਟੌਪਿਕ ਡਿਸਕਸ ਕਰੀਏ ਵੀ ਵਿਲ ਨਾਟ ਗੈਟ ਐਨੀ ਰਿਸਪਾਂਸ ਫਰੋਮ ਦੀ ਪੰਜਾਬ ਪੋਲੀਟੀਸ਼ੀਅਨਸ ਹੁਣ ਜਿਹੜਾ ਉੱਥੇ ਜਿਹੜਾ ਵੀ ਅੱਜ ਹੰਗਾਮਾ ਹੋਇਆ ਜਾਂ ਮੰਡੇ ਨੂੰ ਹੋਏਗਾ ਦਿਸ ਇਜ਼ ਆਲ ਰਿਲੇਟਡ ਟੂ ਜਸਟਿਸ ਰਣਜੀਤ ਸਿੰਘ ਜਸਟਿਸ ਰਣਜੀਤ ਸਿੰਘ ਦਾ ਮਾਮਲਾ ਸੰਜੀਦਾ ਸੀ ਸੈਂਸਿਟਿਵ ਸੀਗਾ ਬੇਅਦਬੀ ਦਾ ਮਾਮਲਾ ਸੀ ਲੋਕਾਂ ਦੇ ਇਮੋਸ਼ਨ ਨਾਲ ਜੁੜਿਆ ਧਰਮ ਨਾਲ ਜੁੜਿਆ ਉਹ ਠੀਕ ਹੈ ਹੁਣ ਉਹਦੇ ਵਿੱਚ ਕੀ ਹੈ ਇੱਕ ਮੈਂ ਜੋ ਸਮਝਦਾ ਜਿਹੜੀਆਂ ਵੀ ਸਾਡੀਆਂ ਰਾਜ ਸਰਕਾਰਾਂ ਹੁੰਦੀਆਂ ਜਾਂ ਕੇਂਦਰ ਸਰਕਾਰ ਹੁੰਦੀਆਂ ਦੇ ਆਲਵੇਜ਼ ਵਰਕ ਅਕੋਰਡਿੰਗ ਟੂ ਦੇਅਰ ਕਨਵੀਨੀਅੰਸ ਹੁਣ ਜਿਹਦੇ ਵਿੱਚ ਲੱਗਦਾ ਵੀ ਇਹ ਵਿਰੋਧੀ ਧਿਰ ਫਸ ਰਿਹਾ ਉਸ ਮਾਮਲੇ ਨੂੰ ਹੋਰ ਹਵਾ ਦਿਓ ਹਵਾ ਦਿਓ ਹਵਾ ਦਿਓ ਜਸਟਿਸ ਰਣਜੀਤ ਸਿੰਘ ਅਗਰ ਕਾਂਗਰਸ ਦੇ ਵੀ ਕਿਤੇ ਨਾ ਕਿਤੇ 1% ਵੀ ਆ ਰਿਹਾ ਹੁੰਦਾ ਤੇ ਕਾਂਗਰਸ ਇਹਨੂੰ ਇੰਨਾ ਹਾਈਪ ਬਣਾਉਂਦੀ ਨਾ ਇਟ ਇਜ਼ ਓਵਰ ਹਾਈਪਡ ਨਾਓ ਇਟਸ ਆਈ ਐਗਰੀ ਓਵਰ ਹਾਈਪਡ ਔਰ ਇਹਦੇ ਵਿੱਚ ਓਵਰ ਹਾਈਪ ਕਰਦਾ ਹੋਰ ਵੀ ਕਰ ਹੋ ਸਕਦੀ ਸੀਗੀ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਸੀਗੀ ਕੈਪਟਨ ਅਮਰਿੰਦਰ ਸਿੰਘ ਅਗਰ ਇੰਨੇ ਹੀ ਵਚਨਬੰਦ ਹਨ ਔਰ ਇੰਨੇ ਹੀ ਫਿਕਰਮੰਦ ਹਨ ਬੇਅਦਬੀ ਮਾਮਲਿਆਂ ਨੂੰ ਲੈ ਕੇ ਤਾਂ ਇੱਕ ਪ੍ਰੈਸ ਕਾਨਫਰੰਸ ਕਰਦੇ ਉੱਥੇ ਇਸ ਰਿਪੋਰਟ ਨੂੰ ਜਨਤਕ ਕਰਦੇ ਉਹਨਾਂ ਨੂੰ ਕੀ ਲੋੜ ਸੀਗੀ ਕਿ ਇਜਲਾਸ ਦੇ ਵਿੱਚ ਇਸ ਰਿਪੋਰਟ ਨੂੰ ਲੈ ਕੇ ਜਾਈਏ ਔਰ ਇਜਲਾਸ ਦੀ ਲੈਟਸ ਪੁਟ ਇਟ ਦਿਸ ਇੱਕ ਸਟ੍ਰੈਟਜੀ ਹੈ ਟਾਲਨ ਵਾਲੀ ਉਹ ਟਾਲਰ ਟਾਲ ਵੀ ਦਿੱਤਾ ਆਨਲਾਈਨ ਲੀਕ ਵੀ ਹੋ ਗਈ ਸਾਰਾ ਜਨਤਕ ਹੋ ਗਿਆ ਹੁਣ ਉਹਦੀ ਉਹ ਅਥੈਂਟਿਸਿਟੀ ਉਹ ਇੰਪੈਕਟ ਰਹੇਗਾ ਨਹੀਂ ਜੋ ਰਹਿਣਾ ਚਾਹੀਦਾ ਸੀ ਹੁਣ ਇਹਦਾ ਇੰਪੈਕਟ ਕੀ ਰਹੇਗਾ ਦੋਸ਼ੀ ਕੌਣ ਸੀ ਉਹ ਨਹੀਂ ਰਹੇਗਾ ਬਿਲਕੁਲ ਨਹੀਂ ਰਹੇਗਾ ਇਹਦਾ ਹੁਣ ਸਿਆਸੀ ਪ੍ਰਤੀਕਰਮ ਸ਼ੁਰੂ ਹੋ ਜਾਣਗੇ ਵੀ ਤੁਸੀਂ ਮੇਰੇ ਤੇ ਇਲਜ਼ਾਮ ਕਿਉਂ ਲਗਾਇਆ ਤੁਸੀਂ ਇਹਦੇ ਤੇ ਕਿਉਂ ਨਹੀਂ ਕੀਤਾ ਸ਼੍ਰੋਮਣੀ ਅਕਾਲੀ ਦਲ ਮਾਈਟ ਰਿਐਕਟ ਕੀਤੀ ਤੁਸੀਂ ਸਾਡੇ ਤੇ ਇਲਜ਼ਾਮ ਲਗਾ ਰਹੇ ਹੋ ਤੁਹਾਨੂੰ ਇਹ ਕਰ ਰਹੇ ਹੋ ਤੇ ਦੇ ਵਿਲ ਰਿਐਕਟ ਆਮ ਆਦਮੀ ਪਾਰਟੀ ਵਾਲੇ ਉਹ ਰਹਿਣਗੇ ਅੱਛਾ ਆਮ ਆਦਮੀ ਪਾਰਟੀ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਹੈ ਉਹ ਆਪਣੇ ਝਗੜਿਆਂ 'ਚ ਪਏ ਹੋਏ ਆ ਔਰ ਸਾਰੇ ਕਰ ਰਹੇ ਸੀ ਸੁਖਪਾਲ ਖਹਿਰਾ ਕਿੱਥੇ ਹੋਣਗੇ ਸੁਖਪਾਲ ਸਿੰਘ ਖਹਿਰਾ ਜਿਹੜਾ ਖਹਿਰਾ ਨੇ ਉਹ ਅੱਗੇ ਅੱਜ ਮੀਡੀਆ 'ਚ ਆ ਕੇ ਕਹਿ ਰਹੇ ਹੁਣ ਉਹ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਾਰੇ ਵੀ ਬੋਲ ਰਹੇ ਆ ਔਰ ਨਵਾਂ ਇੱਕ ਮੁੱਦਾ ਚੱਕ ਲਿਆ ਅੱਜ ਕੀ ਚੱਕਿਆ ਜੀ ਕਿ ਇਹ ਡਿਊਰੇਸ਼ਨ ਵਧਾਓ ਇੱਕ ਹਫ਼ਤਾ ਸਾਨੂੰ ਚਾਹੀਦਾ ਹੁਣ ਐਸੇ ਦੇਖਣਾ ਹੁਣ ਕੀ ਹੋਏਗਾ ਉੱਥੇ ਜਸਟਿਸ ਰਣਜੀਤ ਸਿੰਘ ਦੀ ਕਮਿਸ਼ਨ ਦੀ ਰਿਪੋਰਟ ਪੇਸ਼ ਹੋਏਗੀ ਸ਼੍ਰੋਮਣੀ ਅਕਾਲੀ ਦਲ ਰਿਐਕਟ ਪਿੱਛੋਂ ਆਮ ਆਦਮੀ ਪਾਰਟੀ ਵਾਲੇ ਕਹਿਣਗੇ ਇਹਦੀ ਡਿਊਰੇਸ਼ਨ ਵਧਾਓ ਡਿਊਰੇਸ਼ਨ ਵਧਾਓ ਆਲ ਹੰਗਾਮਾ ਆਲ ਸ਼ੋਰ ਸ਼ਰਾਬਾ ਸੋ ਦੇਰ ਇਜ਼ ਨੋ ਡਾਇਲੌਗ ਔਨ ਦੀ ਬੈਟਰਮੈਂਟ ਆਫ ਪੰਜਾਬ ਨਾ ਤੇ ਰਣਜੀਤ ਸਿੰਘ ਕਮਿਸ਼ਨ ਦੇ ਉੱਤੇ ਕੋਈ ਸੰਜੀਦਗੀ ਨਾਲ ਕੋਈ ਡਿਸਕਸ ਹੋਏਗਾ ਔਰ ਜਿਹੜੇ ਅਸੀਂ ਬਾਰ ਬਾਰ ਕਹਿ ਰਹੇ ਕਿ ਪੰਜਾਬ ਦੇ ਜਿਹੜੇ ਬਰਨਿੰਗ ਇਸ਼ੂ ਨੇ ਉਹ ਬੈਕ ਸੀਟ ਲੈ ਲੈਣਗੇ ਉਹ ਆਣਗੇ ਹੀ ਨਹੀਂ ਉੱਠਣ ਹੀ ਨਹੀਂ ਦੇਣਗੇ ਕੋਈ ਔਰ ਜਿਹੜਾ ਅਸੀਂ ਬਾਰ ਬਾਰ ਕਹਿੰਦੇ ਕਿ 50 ਦੇ ਕਰੀਬ ਯੰਗ MLA ਨੇ ਕਈ MLA ਐਸੇ ਨੇ ਜਿਹੜੇ ਆਪਣੇ ਪੁਰਾਣੇ ਜਿਹੜੇ ਨਵੇਂ ਪਹਿਲੀ ਵਾਰੀ ਜਿੱਤ ਕੇ ਆਏ ਨੇ ਉਹ ਆਪਣੇ ਇਲਾਕੇ ਦੀ ਸਮੱਸਿਆਵਾਂ ਲੈ ਕੇ ਕਿੱਥੇ ਗੱਲ ਕਰਨਗੇ ਵਿਧਾਨ ਸਭਾ ਦਾ ਸੈਸ਼ਨ ਹੀ ਤੁਸੀਂ ਦੋ ਦੋ ਦਿਨ ਦਾ ਰੱਖ ਦਿਓ ਹੁਣ ਇਹ ਸ਼੍ਰੋਮਣੀ ਅਕਾਲੀ ਦਲ ਜਦੋਂ ਹੁੰਦਾ ਸੀ ਤੇ ਕਾਂਗਰਸ ਕਹਿੰਦੀ ਸੀ ਡਿਊਰੇਸ਼ਨ ਕਿਉਂ ਛੋਟੀ ਹੈ ਅੱਜ ਕਾਂਗਰਸ ਸਰਕਾਰ 'ਚ ਤੇ ਆਮ ਆਦਮੀ ਪਾਰਟੀ ਕਹਿ ਰਹੀ ਡਿਊਰੇਸ਼ਨ ਕਿਉਂ ਛੋਟੀ ਹੈ ਚਲੋ ਆਪਣੇ ਦਰਸ਼ਕਾਂ ਦੇ ਅਸੀਂ ਪ੍ਰਤੀਕਰਮ ਜਾਣ ਲਈਏ ਮੈਂ ਆਪਣੇ ਦਰਸ਼ਕਾਂ ਨੂੰ ਦਰਖਾਸਤ ਕਰਾਂਗਾ ਕਿ ਤੁਸੀਂ ਹੁਣ ਸਾਨੂੰ ਕਾਲ ਕਰ ਸਕਦੇ ਹੋ ਹੇਠ ਲਿਖੇ ਨੰਬਰ ਦੇ ਉੱਤੇ ਤੇ ਆਪਣੇ ਪ੍ਰਤੀਕਰਮ ਸਾਨੂੰ ਤੁਸੀਂ ਦੱਸ ਸਕਦੇ ਹੋ ਕਿ ਕੁਝ ਇਸ ਮੁਤਲਕ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਮੇਰੇ ਨਾਲ ਪਹਿਲੇ ਕਾਲਰ ਜੁੜ ਚੁੱਕੇ ਨੇ ਜਾਣਨ ਦੀ ਕੋਸ਼ਿਸ਼ ਕਰਦੇ ਆ ਕੌਣ ਬੋਲ ਰਹੇ ਨੇ ਕਿੱਥੋਂ ਬੋਲ ਰਹੇ ਨੇ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜਸਪਾਲ ਸਿੰਘ ਪੋਗਨਾ ਲੰਡਨ ਤੋਂ ਜੀ ਜਸਪਾਲ ਸਿੰਘ ਜੀ ਕੀ ਕਹਿਣਾ ਚਾਹੋਗੇ ਪਹਿਲੇ ਤਾਂ ਚੀਜ਼ ਹੈ ਕਿ ਜਿਹੜੀ ਸੈਸ਼ਨ ਦਾ ਨਾ ਟਾਈਮ ਜੀ ਇਸ ਰਾਈ ਤੁਸੀਂ ਪਹਿਲਾਂ ਵੀ ਦੱਸਿਆ ਕਿ ਐਕਸਟੈਂਡ ਕਰਨਾ ਚਾਹੀਦਾ ਜੀ ਦੈਟ ਟਾਈਮ ਜਿਹੜਾ ਬਹੁਤ ਲਿਮਿਟਿਡ ਹੈਗਾ ਔਰ ਅਗਰ ਪੰਜਾਬ ਜਿਹੜੀ ਸਟੇਟ ਗੌਰਮੈਂਟ ਉਸ ਤੇ ਐਕਸ਼ਨ ਨਹੀਂ ਲੈਂਦੀ ਨਹੀਂ ਇਨਕਰੀਜ਼ ਕਰਦੀ ਦੈਨ ਦੀ ਸੈਂਟਰ ਸ਼ੁੱਡ ਇੰਟਰਵੀਨ ਸੈਂਟਰ ਸ਼ੁੱਡ ਫਿਕਸ ਦੀ ਟਾਈਮ ਜਿਹਨਾਂ ਉਹਨਾਂ ਦਾ ਐਕਸਟੈਂਡ ਦੀ ਟਾਈਮ ਫਾਰ ਦੀ ਸੈਸ਼ਨ ਠੀਕ ਨੇ ਅੱਛਾ ਦੂਸਰੀ ਗੱਲ ਇਹ ਹੈਗੀ ਕਿ ਤੁਸੀਂ ਕਹਿੰਦੇ ਆ ਵੀ ਤੁਸੀਂ ਪੁੱਛਦੇ ਕਿ ਫਰਕ ਕੀ ਹੈਗਾ ਇੱਥੇ ਦਾ ਤੇ ਇੰਗਲੈਂਡ ਯੂਰੋਪੀਅਨ ਕੰਟਰੀਜ਼ ਦਾ ਇੰਡੀਆ ਦਾ ਜਿਹੜੇ ਇੱਥੇ ਸੈਸ਼ਨ ਹੁੰਦੇ ਆ ਨਾ ਦੇ ਆਰ ਵੈਲ ਆਰਗਨਾਈਜ਼ਡ ਔਰ ਬੜੇ ਬੜੇ ਤਮੀਜ਼ ਦੇ ਨਾਲ ਬੋਲਦੇ ਬੰਦੇ ਕੋਈ ਹੋਲੀਗਨਿਜ਼ਮ ਨਹੀਂ ਹੁੰਦਾ ਉਹਦੇ ਵਿੱਚ ਜੇ ਕੋਈ ਜੇ ਅਪੋਜੀਸ਼ਨ ਵਾਲੇ ਜਾਂ ਦੂਸਰੇ ਪਾਸ ਕੋਈ ਕੁਐਸਚਨ ਪੁੱਛਦੇ ਆ ਉਹ ਬੜੇ ਉਸਨੂੰ ਬੜੇ ਗੌਰ ਦੇ ਨਾਲ ਔਰ ਬੜੇ ਜਿਹੜੇ ਰਾਈਟ ਜਵਾਬ ਦਿੰਦੇ ਆ ਕਿ ਦਿਸ ਬੇਸ ਬੇਸ ਦੇ ਉੱਤੇ ਉਹਨਾਂ ਨੂੰ ਸਟੈਟਿਸ ਦੇ ਕੇ ਫਿਰ ਉਹ ਜਵਾਬ ਦਿੰਦੇ ਕਿ ਇਹ ਚੀਜ਼ ਇਹ ਹੈਗੀ ਕੋਈ ਗਲਤ ਨਹੀਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ ਉਹ ਲੜਾਈਆਂ ਝਗੜੇ ਨਹੀਂ ਹੁੰਦੇ ਔਰ ਕਾਮਲੀ ਵਿੱਚ ਹੱਸ ਲੋਕੀ ਜਿਹੜੇ ਸੈਸ਼ਨ ਦੇ ਵਿੱਚ ਹੱਸਦੇ ਹੈਗੇ ਆ ਉਹ ਇਸ ਤਰ੍ਹਾਂ ਗੁੱਸੇ ਦੇ ਵਿੱਚ ਨਹੀਂ ਆਉਂਦੇ
ਸਾਡੇ ਇੱਥੇ ਤੇ ਐਂਗਰਨੈਸ ਬਹੁਤ ਜ਼ਿਆਦਾ ਜਲਦੀ ਆ ਜਾਂਦਾ, ਗੁੱਸਾ ਲੜਾਈ ਝਗੜਾ ਚੱਲ ਜਾਂਦਾ ਹੈ ਜੀ, ਸਾਡੇ ਕੁਰਸੀਆਂ ਛਾਲਣ ਲੱਗ ਜਾਂਦੇ ਆ, ਮੁੱਕੇ ਤੱਕੀ ਹੋ ਜਾਂਦੇ ਆ, ਗਾਲ ਕੱਢਣ ਲੱਗ ਜਾਂਦੇ ਇੱਕ ਦੂਜੇ ਨੂੰ ਜੀ, ਬਿਲਕੁਲ ਮਤਲਬ ਇੱਕ ਐਥਿਕਸ ਜਿਹੜੇ ਨੇ ਉਹ। ਅੱਛਾ ਦੂਸਰੇ ਗੱਲ, ਹਾਂਜੀ ਦੂਸਰੇ ਮੈਂ ਇਹਦੀ ਰਿਪੋਰਟ ਦੀ ਗੱਲ ਕਰ ਰਹੇ ਹਾਂ ਜੀ, ਅਗਰ ਆਈ ਡੋਂਟ ਨੋ ਆਈ ਥਿੰਕ ਜੇ ਜਸਟਿਸ ਰਣਜੀਤ ਸਿੰਘ ਦੀ ਜਿਹੜੀ ਰਿਪੋਰਟ ਸੀਗੀ ਜੀ ਵਾਟ ਵਾਜ਼ ਰੋਂਗ, ਅਗਰ ਉਹ ਕੋਰਟ ਵਾਲੇ ਹੀ ਉਸਨੂੰ ਉਸਨੂੰ ਪਬਲਿਕ ਦੇ ਅੱਗੇ ਰੱਖ ਦਿੰਦੇ, ਵਾਟ ਵਾਜ਼ ਰੋਂਗ ਵਿਦ ਦੈਟ? ਪਬਲਿਕ ਦੇ ਅੱਗੇ ਮੈਨੂੰ ਲੱਗਦਾ ਹੈ, ਪਬਲਿਕ ਦੇ ਅੱਗੇ ਮੈਨੂੰ ਮੈਨੂੰ ਲੱਗਦਾ ਹੈ ਕਿ ਆਈ ਡੋਂਟ ਨੋ ਮੇ ਬੀ ਯੂ ਆਰ ਐਗਰੀ ਜਸਪਾਲ ਸਿੰਘ ਜੀ ਕਿ ਨਹੀਂ, ਕਿ ਇਜਲਾਸ ਦੇ ਵਿੱਚ ਰੱਖਣ ਦੀ ਕੋਈ ਜ਼ਰੂਰਤ ਨਹੀਂ ਸੀਗੀ, ਅਗਰ ਉਹਨਾਂ ਨੂੰ ਸੀਗਾ ਕਿ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਇੱਕ ਹਫ਼ਤੇ ਪਹਿਲਾਂ, ਅਗਰ ਪਬਲਿਕ ਦੇ ਸਾਹਮਣੇ ਆ ਜਾਂਦੀ ਤਾਂ ਫਿਰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਹੈ, ਕਿਸੇ ਦਾ ਕੋਈ ਲੀਕ ਹੋ ਗਈ ਜਾਂ ਨਹੀਂ ਲੀਕ ਹੋ ਗਈ। ਹਾਂ, ਕਿਉਂਕਿ ਹੁਣ ਕਿਤੇ ਨਾ ਕਿਤੇ ਵੀ ਇਹਦੇ ਪਿੱਛੇ ਮਨਸ਼ਾ ਇਹੀ ਲੱਗਦੀ ਹੈ ਕਿ ਇਜਲਾਸ ਦੇ ਵਿੱਚ ਕਿਉਂ ਰੱਖੀ ਜਾ ਰਹੀ ਹੈ, ਤਾਂ ਕਿ ਜਿਹੜੇ ਹੋਰ ਮੁੱਦੇ ਨੇ ਪੰਜਾਬ ਦੇ ਉਹ ਲੋਕਾਂ ਦੇ ਸਾਹਮਣੇ ਨਾ ਆਉਣ, ਤਾਂ ਕਿ ਵਿਰੋਧੀ ਧਿਰ ਜਿਹੜਾ ਉਹ ਸਾਡੇ ਉੱਤੇ ਇਲਜ਼ਾਮ ਨਾ ਲਾਏ ਜਾਂ ਫਿਰ ਕਿਸੇ ਹੋਰ ਗੱਲ ਨੂੰ ਲੈ ਕੇ ਵਿਚਾਰ ਨਾ ਲਾਉਣ। ਰੂਲਿੰਗ ਪਾਰਟੀ ਦੀ ਨਾ ਫਿਰ ਜੀ ਉਹਨਾਂ ਦੀ ਪਾਲਿਸੀ ਹੈਗੀ ਨਾ ਇਹ, ਜੀ ਜੀ ਨਹੀਂ ਨਹੀਂ ਰੂਲਿੰਗ ਪਾਰਟੀ ਇਨਫੈਕਟ ਆਈ ਥਿੰਕ ਜਿਹੜੀ ਕੋਰਟ ਵਾਲਿਆਂ ਦੀ ਮਾਈਕੁਟ ਸੇਨ ਗੈਲੀ ਹੈਗੀ ਆ, ਉਹਨਾਂ ਨੂੰ ਦੇ ਸ਼ੋਟ ਐਗਰੀ ਟੂ ਟੂ ਦੀ ਗਵਰਨਮੈਂਟ ਰਿਕੁਐਸਟ ਟੂ ਪੁੱਟ ਇਟ ਇਨ ਦੀ ਸੈਸ਼ਨ ਜੀ, ਦੇ ਸ਼ੁੱਡ ਮੇਕ ਦੈਮਸੈਲਫ ਮੇਕ ਇਟ ਪਬਲਿਕ ਜੀ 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 ਨਹੀਂ ਨਹੀਂ ਦੇਖੋ ਜਿੱਥੋਂ ਇੱਕ ਇਨਕੁਆਇਰੀ ਕਮਿਸ਼ਨ ਜਿਹੜਾ ਸ਼ਰਧਾਂਜਲੀ ਦੇ ਬਾਰੇ ਦੇ ਉਹਦੇ ਮੈਂ ਕਹਿੰਦਾ ਕਿ ਦਿਨ ਖਰਾਬ ਕਰਨ ਦੀ ਜ਼ਰੂਰਤ ਨਹੀਂ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਸ਼ਰਧਾਂਜਲੀ ਦੇਣੀ ਸੀਗੀ ਉਹ 5-10 ਮਿੰਟਾਂ ਵਿੱਚ 15 ਮਿੰਟਾਂ 'ਚ ਉਹਨਾਂ ਦੇ ਨਾਂ ਲਿਖ ਕੇ ਕਰਕੇ ਸਪੀਚ ਇੱਕੋ ਹੀ ਬੰਦਾ ਉਸਨੂੰ ਰਿਸਾਈਟ ਕਰਕੇ ਇੱਕ ਮਿੰਟ ਦੀ ਮੌਨ ਜਿਹੜੀ ਮੌਨ ਵਰਤ ਕਹਿੰਦੇ ਨਾ ਮੌਨ ਕਰਕੇ ਜੀ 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 ਚੁੱਪ ਖੜਾ ਹੈ ਚੁੱਪ ਚੁੱਪ ਸਾਧ ਕੇ ਜੀ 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 ਬਹੁਤ ਬਹੁਤ ਧੰਨਵਾਦ ਜਸਪਾਲ ਜੀ, ਥੈਂਕ ਯੂ ਵੈਰੀ ਮੱਚ ਫੋਰ ਯੋਰ ਵੈਲਿਊਬਲ ਫੀਡਬੈਕ, ਥੈਂਕ ਯੂ ਫੋਰ ਯੋਰ ਕਰ ਪ੍ਰੋਸੀਜਰ ਹੀ ਹੈ, ਪ੍ਰੋਸੀਜਰ ਹੀ ਹੈ ਕਿ ਸ਼ਰਧਾਂਜਲੀ ਦੇਣ ਤੋਂ ਬਾਅਦ ਐਡਜਰਨ ਹੋ ਜਾਂਦਾ ਹਾਊਸ ਜੀ, ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਇਟਸ ਨੀਡਸ ਅ ਸੀਰੀਅਸ ਅਮੈਂਡਮੈਂਟਸ ਇਨ ਦੀ ਲਾਅ ਇਨ ਦੀ ਪ੍ਰੋਸੀਜਰ ਆਫ ਦੀ ਹੋਲਡਿੰਗ ਅਸੈਂਬਲੀ। ਇਹ ਬੜਾ ਇਹਨਾਂ ਦਾ ਵੈਲਿਡ ਕੁਐਸਚਨ ਹੈ ਕਿ ਸਾਰੇ MLA ਇੱਕ ਜਗ੍ਹਾ ਇਕੱਠੇ ਹੁੰਦੇ ਨੇ, ਸਾਰੇ ਆਪਣੇ ਕੈਪੀਟਲ 'ਚ ਪਹੁੰਚਦੇ ਨੇ ਅਤੇ ਉਸ ਤੋਂ ਬਾਅਦ ਸਾਰਾ ਪਹਿਲੇ ਦਿਨ ਇਕੱਠੇ ਹੁੰਦੇ ਨੇ, 10-15 ਮਿੰਟ ਵਾਸਤੇ ਸ਼ਰਧਾਂਜਲੀਆਂ ਦਿੰਦੇ ਉੱਠ ਕੇ ਘਰ ਚਲੇ ਜਾਂਦੇ ਆ, ਜਦਕਿ ਲੋਜੀਕਲੀ ਇਹੀ ਹੋਣਾ ਚਾਹੀਦਾ ਕਿ 5 ਮਿੰਟ ਵਾਸਤੇ ਸ਼ਰਧਾਂਜਲੀ ਦਿੰਦੇ ਨੇ, ਯੂ ਸ਼ੁੱਡ ਸਟਾਰਟ ਯੂਰ ਵਰਕ, ਔਰ ਉਸ ਤੋਂ ਬਾਅਦ ਇਹ ਹੁੰਦਾ ਅਸੈਂਬਲੀਆਂ ਹੁੰਦੀਆਂ ਵੀ ਦੁਪਹਿਰੀ 12 ਵਜੇ ਸ਼ੁਰੂ, 2 ਵਜੇ ਸ਼ੁਰੂ, 3 ਵਜੇ ਸ਼ੁਰੂ, ਤੁਸੀਂ ਅਗਰ ਦਿਨ ਰੱਖਿਆ ਸਵੇਰੇ 9 ਵਜੇ ਤੋਂ ਸ਼ੁਰੂ ਕਰੋ। ਜਸਪਾਲ ਜੀ ਨੇ ਇੱਕ ਬਹੁਤ ਵਧੀਆ ਕੁਐਸਚਨ ਇੱਥੇ ਰੇਜ਼ ਕੀਤਾ ਨਵੀਂ ਜੀ, ਆਈ ਵੁੱਡ ਲਾਈਕ ਟੂ ਨੋ ਜਿਵੇਂ ਕਿ ਅਮੈਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, UK ਦੇ ਵਿੱਚ, ਯੂਰੋਪ ਦੇ ਵਿੱਚ, ਹੋਰ ਵੱਖ ਵੱਖ ਮੁਲਕਾਂ ਦੇ ਵਿੱਚ ਐਜੂਕੇਸ਼ਨ ਸੈਕਟਰ ਜਿਹੜਾ ਉਹ ਐਜੂਕੇਸ਼ਨ ਬੈਕਗਰਾਊਂਡ ਜਿਹੜਾ ਇੱਕ MLA ਦਾ ਜਾਂ ਫਿਰ ਕਿਸੇ ਕੈਂਡੀਡੇਟ ਦਾ ਉਹ ਜ਼ਰੂਰ ਵੇਖਿਆ ਜਾਂਦਾ, ਲੇਕਿਨ ਪੰਜਾਬ ਦੇ ਵਿੱਚ ਅਗਰ ਇੰਪਲੀਮੈਂਟ ਹੋਏ, ਕਿਉਂਕਿ ਐਜੂਕੇਸ਼ਨ ਮੈਨੂੰ ਲੱਗਦਾ ਬਹੁਤ ਬੈਨੀਫਿਟ ਕਰ ਸਕਦੀ ਹੈ, ਐਥਿਕ ਵੈਲਿਊਜ਼ ਮੋਰਲ ਲਿਖ ਕੇ ਲੈ ਲਓ, ਇਹ ਕਦੀ ਨਹੀਂ ਹੋਏਗੀ ਇੰਡੀਆ ਦੇ ਵਿੱਚ, ਨਹੀਂ ਹੋ ਸਕਦੀ, ਕਿਉਂਕਿ ਇੰਡੀਆ ਵੀ ਪੋਲੀਟੀਸ਼ੀਅਨਸ ਜਿਹੜੇ ਹੈਗੇ ਨੇ, ਯੂ ਨੋ ਹਾਊ ਵਿੱਚ ਦੇਅਰ ਐਜੂਕੇਸ਼ਨਲ ਬੈਕਗਰਾਊਂਡ ਇਜ਼, ਦੇ ਵਿਲ ਨੈਵਰ ਲੈਟ ਇਟ ਹੈਪਨ। ਤੁਹਾਨੂੰ ਇਹ ਵੀ ਪਤਾ ਹੋਏਗਾ ਸਾਡੇ ਕਈ MP ਕਈ ਐਸੇ ਜਿਨ੍ਹਾਂ ਦੇ ਕ੍ਰਿਮੀਨਲ ਬੈਕਗਰਾਊਂਡ ਵੀ ਹੁੰਦੇ ਨੇ, ਕਈਆਂ ਉੱਤੇ ਕ੍ਰਿਮੀਨਲ ਕੇਸਿਸ ਵੀ ਹੁੰਦੇ ਨੇ, ਕਈ ਹੁੰਦੇ ਨੇ ਕਿ ਜੇਲ੍ਹਾਂ ਤੋਂ ਵੀ ਚੋਣਾਵ ਲੜ ਲੈਂਦੇ ਆ, ਅਤੇ ਇੱਕ ਸਾਡਾ ਜਿਹੜਾ ਆਈ ਵੁੱਡ ਸੇ ਦੇਰ ਇਜ਼ ਅ ਲੂਪ ਹੋਲਸ ਇਨ ਦੀ ਓਵਰਆਲ ਕੰਸਟੀਟਿਊਸ਼ਨ, ਦੇਰ ਆਰ ਇਟ ਨੀਡਸ ਅ ਸੀਰੀਅਸ, ਅਸੀਂ ਕਹਿੰਦੇ ਇੱਕ ਉਹਨੂੰ ਰਿਫਾਈਂਡ ਕਰਨ ਦੀ ਲੋੜ ਹੈ, ਅਤੇ ਇਹ ਸਾਰੇ ਜਦੋਂ ਅਸੀਂ ਕਹਿੰਦੇ ਇਲੈਕਸ਼ਨ ਪ੍ਰੋਸੈਸ ਰਿਫਾਈਂਡ ਹੋਏ, ਜਿਵੇਂ TN ਸੈਸ਼ਨ ਇਲੈਕਸ਼ਨ ਕਮਿਸ਼ਨਰ ਸੀ, ਉਹਨਾਂ ਨੇ ਪੂਰਾ ਇਲੈਕਸ਼ਨ ਪ੍ਰੋਸੈਸ ਅੱਜ ਰਿਫਾਈਂਡ ਕਰ ਦਿੱਤਾ, ਵੀ ਇੱਕ ਉਮੀਦਵਾਰ ਇੰਨੇ ਪੈਸੇ ਖਰਚ ਕਰੇਗਾ, ਇੰਨੇ ਲਾਊਡ ਸਪੀਕਰ ਲਗਾਏਗਾ, ਇੰਨੀਆਂ ਗੱਡੀਆਂ ਲਗਾਏਗਾ, ਬਾਅਦ ਵਿੱਚ ਜਦੋਂ ਗਵਰਨਮੈਂਟ ਕੰਮ ਕਿੱਦਾਂ ਕਰੇਗੀ ਇਹਨੂੰ ਰਿਫਾਈਂਡ ਕਿਉਂ ਨਹੀਂ ਕੀਤਾ ਜਾਂਦਾ। ਦੂਸਰੀ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਲੋਕ ਸਭਾ ਦਾ ਸੈਸ਼ਨ ਤੁਸੀਂ ਦੇਖ ਲਓ TV ਦੇ ਉੱਤੇ ਆਉਂਦਾ, ਰਾਜ ਸਭਾ ਦਾ ਆਉਂਦਾ, ਤੁਸੀਂ ਨੋਟਿਸ ਕਰਨਾ ਜਦੋਂ ਥੋੜ੍ਹਾ ਜਿਹਾ ਹੰਗਾਮਾ ਹੁੰਦਾ ਤਦ ਤੇ ਸਾਰੀ ਅਟੈਂਡੈਂਸ ਪੂਰਾ ਦਿਨ ਪਹਿਲੇ ਦਿਨ ਹੁੰਦੀ ਹੈ, ਉਸ ਤੋਂ ਬਾਅਦ ਤੁਸੀਂ ਨੋਟਿਸ ਕਰਨਾ ਇਕੱਲਾ ਭਗਵੰਤ ਮਾਨ ਬੋਲ ਰਿਹਾ ਹੁੰਦਾ, ਪਿੱਛੇ ਸਾਰੀਆਂ ਸੀਟਾਂ ਖਾਲੀ ਪਈਆਂ ਹੁੰਦੀਆਂ, ਪਹਿਲਾਂ ਕੋਈ MP ਕੋਈ ਕਹਿੰਦੇ ਜੀ ਹੁੰਦਾ ਪੁਰਾਣੇ ਕਿਹੜੀ ਸਟੇਟ ਤੋਂ ਕੋਈ ਲੋਕੀ ਨਾ ਜਾਣਦੇ ਨਾ ਪਹਿਚਾਣਦੇ, ਉਹ ਆਪਣੇ ਲੱਗਿਆ ਨਦੀਆਂ ਕਾ ਪਾਣੀ ਐਸਾ ਹੋਣਾ ਚਾਹੀਏ, ਇੱਦਾਂ ਦੀ ਗੱਲਾਂ ਕਰਦੇ ਹੋ, ਪਿੱਛੇ ਸੀਟਾਂ ਖਾਲੀ ਹੁੰਦੀਆਂ, ਕਿਉਂਕਿ ਦੇਰ ਇਜ਼ ਨੋ ਸੀਰੀਅਸ ਅਟੈਂਡੈਂਸ ਨੋਟ ਆਲਸੋ, ਤੁਸੀਂ ਇਹਦੇ 'ਚ ਇਹ ਹੁੰਦਾ ਕਿ ਕੋਈ ਵੀ MP ਜਾ ਕੇ ਲੋਕ ਸਭਾ 'ਚ ਬੈਠੇ, ਜੇ ਉਹਦਾ ਮੂਡ ਹੈ ਤਾਂ ਹੈ, ਨਹੀਂ ਤਾਂ ਬਾਹਰ ਜਾ ਕੇ ਕੰਟੀਨ 'ਚ ਬੈਠ ਜਾਓ, ਨਹੀਂ ਉਹ ਤਾਂ ਉੱਠ ਕੇ ਘਰ ਚਲਾ ਜਾਏ, ਉੱਠ ਕੇ ਬਾਅਦ ਫਿਰ ਸ਼ਾਮੀ ਆ ਜਾਏ, ਦੇਰ ਇਜ਼ ਨੋ ਸਟਿਕਨੈਸ ਔਨ ਦਿਸ, ਮਤਲਬ ਇੱਕ ਲੋਕੀ ਅਗਰ ਬਹੁਤ ਪਾਣੀਆਂ ਦੀ ਵੰਡ ਦਾ ਮਸਲਾ ਚੱਲ ਰਿਹਾ ਹੁੰਦਾ, ਭਗਵੰਤ ਮਾਨ ਗੱਲ ਕਰ ਰਹੇ ਹੁੰਦੇ ਜੀ ਸਾਡੇ ਪੰਜਾਬ ਦੇ ਕਿਸਾਨ ਮਰ ਰਹੇ ਨੇ, ਪਿੱਛੇ ਕੋਈ ਸੁਣਨ ਕਰਨ ਵਾਲਾ ਹੁੰਦਾ ਹੀ ਨਹੀਂ, ਉਹ ਹੁੰਦਾ ਜੀ ਕਿ ਇਹਨਾਂ ਨੇ ਪੁੱਛਣਾ, ਫਲਾਣੇ ਮੰਤਰੀ ਨੇ ਜਵਾਬ ਦੇਣਾ, ਬਾਕੀ ਦੁਨੀਆਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ, ਸਾਰੇ ਕਹਿਣਗੇ ਤਮਿਲਨਾਡੂ ਦਾ ਮਸਲਾ ਤੇ ਸਾਡਾ ਮਸਲਾ ਜੀ, ਤੁਹਾਡਾ ਪੰਜਾਬ ਵਾਲਾ ਤੇ ਅਸੀਂ ਚੱਲੇ ਬਾਹਰ, ਇਟ ਸ਼ੁੱਡ ਨਾਟ ਹੈਪਨ।
इट्स ए रिफ सब का मसला एक होना चाहिए जो रेल बजट होगा यूनियन बजट होगा तब तुम देखते हो सारे बैठे यही साढ़े असैम्बलियां भी हाल है असैम्बली का सैशन जो शुरू होगा अपना कर दे उस तो बाद दो जने उठ के बाहर चले गए दो पानी पीन चले गए दो वाशरूम चले गए दो अपना बाहर जाके कंटीन चले गए दिस नो सिस्टम यह बड़ी एक ना तुम चुन के आते हो लोगों तो वोट लग के आते देखो लखा रुपए सैलरीज एम पीज की एम पीज नी हिसाब लाओ दिल्ली के इन्ने वे वे बंगले मिलते हैं अज मोबाइल जज्बात की बट इस ब्रेक तो बाद विचार वटांदरा रखांगे जारी।